Welcome to our home, Dad. Thank you. Congratulations. लो जी वो बत्तियां लाती हैं मम्मा ने, शगन हो गया पूरा। सत श्री अकाल मित्रों, कि ठीक ठाक जे, की हाल चाल? लो भाई, लोड आप चुक लिया है ब्रैम्पटन तो। होर सुनाओ, घर परिवार वधिया? भाई हाल चाल पुछ लिए, फिर ही दस दें आप लोड चक लिया। अज भाई ट्रैकिंग वलॉग नहीं होगा, अज अपना गल्लां बातां वाला वलॉग होगा। तो बाकी तुहानू मैं जिद्दां पिछले वलॉग ही दस्सिया कि आपां थोड़ा तुहानू घर विखावांगे ना, मतलब घर लिया ही उहदा थोड़ा वलॉग जिहा बणाऊंगा। सो आप गल्लां बातां मारदे हां, बाजे तो बाद ही वो थोड़ा अगे कर लिओ कंटिन्यू, बाद तुहानू दूजा वलॉग शुरू होगा। उही जिहड़ा पिछे आपां जदों कर लिया दिवाली वाला, वो तुहानू दिखूगा अगे। अज अपना ट्रैकिंग वलॉग नहीं है, थोड़ा ट्रैकिंग होगा, मिक्स जिहा ही होगा, तुसीं इंजॉय करिओ। बस हुण ना मैं इत्थे इहनां नूं पेपर दे गया ना गेट हाउस तों, आ इहनां दा गेट हाउस है, पेपर दे गए इन्हों। और जो ट्रक लगा है ना वो निकलूगा, जो उस तो बाद आप निकलेंगे तो फिर आप नाराज करते गल बात, फिर आप की कह देंगे जुड़ते। लो भाई जी, माड़ा मैं वॉक ग्राउंड ले लिए, इतने पाइपलाइन पहुँच गए हैं, मैं अंदर चाह चुकन गया यार, माड़ी हो गई अज अपने बंद हुआ है। अज हैगी 29 दिसंबर हैगा फ्राइडे, मैं लगता है हूँ नैक्सट ईयर ही खुलूगा। चलो हम चाह आप रूट से चका, चाह तो बिना ना गल जी नहीं बनती, सुस्ती जी पी जी है। कि ट्रकों दबियां ने, तीन ट्रकों दबियां कोल मेरे, सैट टैंपरेचर भी सैट ही है ना। चलो भाई हूँ ताना हूँ मार दें आप गप्पा छप्पा, की कहते होंगे चलते चलते ना ना। ठीक है, फिर तुम आप प्रॉपर व्लॉग शुरू कर दिया, मैं ध्यान जा थोड़ा, मैं लोड हलवा काफ़ी दिन बाद। चलो अगे कर दें गल, बंद हो भाई। तुम लो भी योधे हो, आप हाईवे के 401 ते गए चढ़ ते चाह चुकनी यार, चाह तो बिना सुस्ती जी पई हुई है। राइट नाउ टाइम बज के पूरे 2:04 हो गए। होर सुनाओ भाई, हम चंगी तरह हैलो हाई करिए, भजा ही फिरदा कभी लोड चक लिया पेपर चक लिया, बस इतना ही। ਹੋਰ ਸੁਣਾਓ ਬਾਈ, ਘਰ ਪਰਿਵਾਰ ਵਧੀਆ? ਆਲ ਗੁੱਡ। ਮੈਂ ਵਲੋਗ ਅੱਜ ਤਰੀਕ ਹੈਗੀ ਬਾਈ ਜੀ 29 ਤਰੀਕ ਅੱਜ ਨਾ, ਮਤਲਬ ਵਲੋਗ ਤਾਂ ਮੈਂ ਚਲੋ ਇਹ ਵਲੋਗ ਪਿਛਲੇ ਹਫ਼ਤੇ ਪਾ ਦਿੰਦਾ ਭਾਵੇਂ ਆਪਣਾ, ਪਰ ਤੁਹਾਨੂੰ ਪਤਾ ਸ਼ਹੀਦੀ ਦਿਨ ਚੱਲਦੇ ਪਏ ਆ, ਅਤੇ ਤਾਂ ਕਰਕੇ ਮੈਂ ਨਾ ਪਿਛਲੇ ਵੀਕ ਵੀ ਵਲੋਗ ਨਹੀਂ ਪਾਇਆ। ਉਹ ਤੋਂ ਪਿਛਲੇ ਵੀਕ ਵਲੋਗ ਪਾਇਆ ਸੀ, ਲੱਗਦਾ 19 ਨੂੰ ਪਾਇਆ, 21 ਨੂੰ ਪਾਇਆ ਨਾ। ਇਹ ਤਾਂ ਵਲੋਗ ਤਾਂ ਮੈਂ ਚਲੋ ਅਗਲੇ ਦਿਨ ਹੀ ਪਾਇਆ, 2-3 ਦਿਨ ਬਾਅਦ ਹੀ ਪਾ ਦਿੰਦਾ, ਪਰ ਮੈਂ ਸ਼ਹੀਦੀ ਦੇ ਕਰਕੇ ਵਲੋਗ ਨਹੀਂ ਪਾਇਆ। अपने साल का भाई आखिरी वलॉग होगा अज 29 या 31 वलॉग मैं अपलोड कर दूंगा, अज गेड़ा कंप्लीट करके कल एडिट करके कल पा पू देवे ना। तो ये आप वलॉग भाई ट्रैकिंग का नहीं है, यू आप वलॉग जस्ट एक गल अपनी, मतलब घर बारे घर लिया वो गल करा कि कितों आप मैं कितों अपना शुरू की लाइफ कितने घूम तक पहुंची है, तो अगे बाबे ने बाबे ने कितने लैके जानी है, सब उपर वाले हाथ। बस भाई आओ यार, ठंड बहुत हो गई भाई साढ़े तो इतने, अज सगो टैंपरेचर प्लस है, अच्छ मीह पै रहा, नहीं तो कल की ठंड, कल परसों टैंपरेचर -10 -11 ही, अज तो माइनस अज है 6 डिग्री टैंपरेचर आई ना, प्लस है यार, ठंड हो गई है ठंड। इंडिया भी कहते वाहवा धुंध धुंध पैंती है, घर देना गल हो रही, पिछले कहते 2-4 दिन तो लगातार धुंध पै रही है साढ़े एरिए, बाकी एरिए तो पता नहीं, तरन तरन वाली साइड से अमृतसर साइड से वाहवा धुंध पैंती है। लो भाई आप अज गल करते हैं शुरू बिगनिंग तो ना, जिदा मैं तुम्हें पहला भी दसिया, चलो कई व्यूअर नवे हो गए उन्होंने पता नहीं होना, मैं भाई कनेडा 2017 आया है ना, एज अ स्टूडेंट आए आप 2017 पढ़ाई नबेड़ी, आप 2019 जा गए है ना, नहीं 18 च मुक गई पढ़ाई मेरी, आज 18 पता नहीं कदों मुकी, 18 सितंबर च मुकी शायद ना, उदों तो मुकी, फिर वर्क परमिट दे चल गए भाई, वर्क परमिट आप चल गए, तो ट्रक मैं चला लग पाया बई जी अपना 19 चला लग पाया, 19 जून 19 जून चला लग पाया है ना, 2019 जून च,
ਤੇ ਆਪਾਂ ਨੂੰ ਆਲਮੋਸਟ ਕਿੰਨੇ ਸਾਲ ਹੋਏ ਨੇ ਨਹੀਂ ਕਿ ਭਾਈ 23 24 5 ਸਾਲ ਹੋ ਜਾਣੇ ਆਪਾਂ ਨੂੰ ਅੱਜ ਦੀ ਜੂਨ ਆਉਣੀ ਹੁਣ ਹੁਣ 4.5 ਸਾਲ ਹੋ ਗਏ ਟਰੱਕ ਚਲਾਉਂਦੇ ਨੂੰ ਭਾਈ ਮੈਨੂੰ ਤੇ ਟਰੱਕ ਵਲੌਗਿੰਗ ਤਾਂ ਮੈਂ ਚਲੋ ਆਪਾਂ ਪਿਛਲੇ ਸਾਲ ਹੀ ਸ਼ੁਰੂ ਕੀਤੀ ਆ ਥੋੜ੍ਹਾ ਜਿਹੀ ਵਲੌਗਿੰਗ ਸ਼ੁਰੂ ਕੀਤੀ ਨੂੰ ਮੈਂ ਤੇ ਨਹੀਂ ਤਾਂ ਜੇ ਮੈਂ ਸੋਚਦਾ ਹੁੰਦਾ ਕਿ ਚਲੋ ਵਲੌਗਿੰਗ ਮੈਂ ਪਹਿਲਾਂ ਕਰ ਦਿੰਦਾ ਟਰੱਕ ਸ਼ੁਰੂ ਕੀਤਾ ਚਲਾਉਣਾ ਸਾਨੂੰ ਕਈ ਚੀਜ਼ਾਂ ਵਿਖਾ ਦੇਣੀਆਂ ਜਿਹੜਾ ਮਤਲਬ ਕਾਫੀ ਕੁਛ ਵਿਖਾ ਸਕਦੇ ਹਾਂ ਪਰ ਚਲੋ ਜਿਹੜੀ ਚੀਜ਼ ਜਦੋਂ ਸ਼ੁਰੂ ਹੋਣੀ ਉਦੋਂ ਹੀ ਹੋਣੀ ਆ ਚਲੋ ਮੁੱਦੇ 'ਤੇ ਆਈਏ ਆਪਾਂ ਬਸ ਭਾਈ ਵਰਕ ਪਰਮਿਟ 'ਤੇ ਆਏ ਆਪਾਂ ਵਰਕ ਪਰਮਿਟ 'ਚ ਫਿਰ ਸਟੂਡੈਂਟ ਦਾ ਜੀ ਤੁਹਾਨੂੰ ਪਤਾ ਫੈਕਟਰੀਆਂ ਫੁਕਟਰੀਆਂ ਕਰਦੇ ਰਹੇ ਆਪਾਂ ਸਕਿਉਰਟੀ ਕਰਦੇ ਰਹੇ ਵਰਕ ਪਰਮਿਟ 'ਚ ਭਾਈ ਮੈਂ 5-6 ਮਹੀਨੇ ਸਕਿਉਰਟੀ ਕੀਤੀ ਬਸ ਰਾਈਟ ਵੇ ਮੈਂ ਟਰੱਕ 'ਤੇ ਚੜ੍ਹ ਗਿਆ ਹੈ ਨਾ ਉਦੋਂ ਦੀ ਆਪਾਂ ਟਰੈਕਿੰਗ ਹੀ ਕਰ ਰਹੇ ਹਾਂ ਉਹਦੇ ਵਿੱਚ ਹੀ ਆਪਾਂ ਪੀ ਆਰ ਹੋਏ ਹੈ ਨਾ ਸਾਰਾ ਕੁਛ ਪੀ ਆਰ ਲਈ ਹਾਂਜੀ ਭਾਈ ਉਹ ਵਿੱਚ ਯਾਰ ਕੌਲ ਆ ਗਈ ਤਾਂ ਕਰਕੇ ਫਿਰ ਵੀਡੀਓ ਬੰਦ ਹੋ ਗਈ ਆਪਾਂ ਗੱਲ ਕੀ ਕਰਦੇ ਪਏ ਹਾਂ ਘਰ ਦੀ ਗੱਲ ਕਰਦੇ ਹਾਂ ਨਾ ਅਤੇ ਘਰ ਬਾਈ ਮੈਂ ਲਿਆ ਸੀ ਪਿਛਲੇ ਮਹੀਨੇ ਦਿਵਾਲੀ ਤੋਂ ਇੱਕ ਦਿਨ ਪਹਿਲਾਂ ਇੱਕ ਕਿ ਦੋ ਦਿਨ ਪਹਿਲਾਂ ਦਿਵਾਲੀ ਆਪਣੀ ਕਿੰਨੀ ਨੂੰ 12 ਨੂੰ ਵੀ ਕਿ 11 ਨਵੰਬਰ ਨੂੰ ਸੀ 12 ਦੀ ਸ਼ਾਇਦ ਨਾ ਦਿਵਾਲੀ ਤਾਂ ਮੈਂ ਘਰ ਲੈ ਲਏ ਭਾਈ 10 ਨਵੰਬਰ ਨੂੰ ਨਾ ਘਰਦਿਆਂ ਦੇ ਹੁੰਦੇ ਹੁੰਦੇ ਮਤਲਬ ਪੇਰੈਂਟਸ ਇੱਥੇ ਹੀ ਮੇਰੇ ਉਦੋਂ ਅਤੇ ਉਹਨਾਂ ਨੇ ਕਿਹਾ ਸੀ ਕਿ ਦਿਵਾਲੀ ਤੋਂ ਪਹਿਲਾਂ ਹੀ ਆਪਣੇ ਘਰੇ ਜਾਣਾ ਮਤਲਬ ਘਰ ਲੈ ਲਾ ਉਦਾਂ ਮੇਰੀ ਭਾਈ ਇੱਕ ਘਰ ਦੀ ਕਲੋਜ਼ਿੰਗ ਹੈਗੀ ਸੀ 22 ਨਵੰਬਰ ਦੀ ਅਤੇ ਫਿਰ ਮੈਨੂੰ ਘਰ ਦੇ ਕਹਿੰਦੇ ਕਿ ਦਿਵਾਲੀ ਆਪਾਂ ਆਪਣੇ ਘਰੇ ਮਨਾਉਣੀ ਆ ਅਤੇ ਟਰਾਈ ਕਰਕੇ ਦੇਖ ਪਹਿਲਾਂ ਮਿਲਦਾ ਕਿ ਨਹੀਂ ਮਿਲਦਾ ਟਰਾਈ ਕੀਤੀ ਬਾਈ ਚਲੋ ਘਰ ਮਿਲ ਗਿਆ ਪੈਸੇ ਪੂਸੇ ਵੱਧ ਲੱਗਦੀ ਆ ਥੋੜ੍ਹੇ ਪਰ ਚਲੋ ਘਰਦਿਆਂ ਦੀ ਰੀਝ ਘਰਦੇ ਵੀ ਖੁਸ਼ ਹੋ ਗਏ ਨਾ ਅਤੇ ਦਿਵਾਲੀ ਆਪਾਂ ਆਪਣੇ ਘਰੇ ਮਨਾਈ ਉਹ ਵਲੌਗ ਤੋਂ ਉਦੋਂ ਬਣਾਇਆ ਹੋਇਆ ਆਪਾਂ ਘਰ 'ਚ ਐਂਟਰ ਹੋਏ ਹਾਂ ਇੰਨਾ ਨਹੀਂ ਬਣਾਇਆ ਕਲਿੱਪ ਵਗੈਰਾ ਬਣਾਇਆ ਉਹ ਮੈਂ ਤੁਹਾਨੂੰ ਅੱਗੇ ਐਡ ਕਰੂੰਗਾ ਠੀਕ ਆ ਉਹ ਵੀ ਜੋ ਘਰ ਦੇ ਐਂਟਰ ਹੋਏ ਨਾ ਸਾਰਾ ਕੁਛ ਉਹ ਮੈਂ ਕਲਿੱਪ ਐਡ ਕਰੂੰਗਾ ਆਪਾਂ ਜਦੋਂ ਆਹ ਵੀਡੀਓ ਖਤਮ ਕਰਾਂਗੇ ਫਿਰ ਉਸ ਤੋਂ ਬਾਅਦ ਤੁਹਾਨੂੰ ਥੋੜ੍ਹਾ ਜਿਹਾ ਕਰਦਾ ਰਿਵਿਊ ਫਿਰ ਮੈਂ ਉਹ ਵੀ ਦਊਂਗਾ ਨਾ ਮਤਲਬ ਕਿੱਥੇ ਕਰ ਲਿਆ ਆਪਾਂ ਅਤੇ ਬਸ ਬਾਈ ਇਹ ਆਪਣਾ ਅੱਜ ਹੈਗੀ ਆ 29 ਤਰੀਕ ਮਤਲਬ ਘਰ ਲਈ ਨੂੰ ਆਲਮੋਸਟ ਆਪਣੇ 50 ਕੁ ਦਿਨ ਹੋ ਹੀ ਗਏ ਨਾ 40-50 ਹਾਂ 50 ਮਤਲਬ 1.5 ਮਹੀਨਾ 1.5-2 ਮਹੀਨੇ ਹੋ ਗਏ ਆਪਾਂ ਘਰਦੇ ਚਲ ਗਏ ਪਿਛਲੇ ਮਹੀਨੇ ਘਰਦੇ ਗਏ ਆ 23 ਨਵੰਬਰ ਨੂੰ ਵਾਪਸੀ ਕਰ ਲਈ ਉਹਨਾਂ ਨੇ ਮਤਲਬ ਉਹ ਚਲੋ 13 ਕੁ ਦਿਨ ਰਹਿ ਲਿਆ ਉਹਨਾਂ ਨੇ ਮਹੀਨੇ ਕੁ ਲਈ ਆਏ ਸੀ ਅੱਧਾ ਮਹੀਨੇ ਕੁ ਲਈ ਆਏ 15 ਕੁ ਦਿਨ ਉਹ ਬੇਸਮੈਂਟ 'ਚ ਰਹੇ ਮੇਰੇ ਨਾਲ ਜਿੱਥੇ ਆਪਾਂ ਪਹਿਲਾਂ ਰਹਿੰਦੇ ਹੁੰਦੇ ਹਾਂ ਅਤੇ 13 ਕੁ ਦਿਨ ਉਹ ਇੱਧਰ ਰਹਿ ਗਏ ਆਪਣੇ ਨਾਲ ਹਾਂ ਆਲਮੋਸਟ ਮਹੀਨੇ ਕੁ ਲਈ ਆਏ ਉਹ ਵਧੀਆ ਯਾਰ ਘਰਦੇ ਵੀ ਖੁਸ਼ ਹੋ ਕੇ ਗਏ ਚਲੋ ਗਰੀਬ ਜੀ ਮੇਰੀ ਕੀ ਯਾਰ ਘਰ ਮਤਲਬ ਘਰਦੇ ਆਏ ਵੀ ਪਹਿਲੀ ਵਾਰੀ ਆ ਜਿੱਦਾਂ ਮੈਨੂੰ ਹੁਣ ਅੱਜ ਤਾਂ ਆਲਮੋਸਟ 7 ਸਾਲ ਹੋ ਗਏ ਨਾ ਮੈਂ ਪਹਿਲੀ ਘਰਦਿਆਂ ਸੱਦਿਆ ਸੀ ਤਾਂ ਮੇਰੀ ਰੀਝ ਯਾਰ ਚੱਲ ਆਪਣਾ ਘਰ ਹੋਵੇ ਜਦੋਂ ਘਰਦਿਆਂ ਨੇ ਆਉਣਾ ਅਤੇ ਉਹ ਚਲੋ ਬਾਬਾ ਜੀ ਨੇ ਉਹ ਵੀ ਗੱਲ ਪੂਰੀ ਕਰ ਦਿੱਤੀ ਆਪਣੀ ਬੜੀ ਖੁਸ਼ੀ ਜੀ ਹੁੰਦੀ ਬਾਈ ਖੁਸ਼ੀ ਮੈਂ ਨਾ ਬਿਆਨ ਨਹੀਂ ਕਰ ਸਕਦਾ ਜਿੱਦਾਂ ਘਰਦਿਆਂ ਨੂੰ ਖੁਸ਼ੀ ਚਾਹ ਸੀ ਚਲੋ ਬਾਕੀ ਘਰ ਲੈਣ ਲੱਗੇ ਬਾਈ ਇਹ ਕਿਹੜਾ ਇੱਕੋ ਦਮ ਬਾਈ ਬਹੁਤ ਮਿਹਨਤ ਲੱਗੀ ਜੇ ਹਰ ਕੋਈ ਬੰਦਾ ਮਿਹਨਤ ਕਰਦਾ ਪਰ ਮੈਂ ਦੱਸਾਂ ਕਿ ਬਾਈ ਟਰੱਕ ਮੈਂ ਮੈਨੂੰ ਪਤਾ ਮੈਂ ਟਰੱਕ ਬਾਈ 6-6 ਦਿਨ ਚਲਾਉਂਦਾ ਰਿਹਾ ਮਤਲਬ ਰੀਸੈਟ ਬੁੱਕ ਕਰਨੀ ਦੀ 36 ਘੰਟੇ ਦੀ 36 ਘੰਟੇ ਬੁੱਕ ਰੀਸੈਟ ਹੁੰਦੀ ਰਾਈਟ ਮੈਂ ਫਿਰ ਅਗਲੇ ਉੱਧਰ ਨਹੀਂ ਲੋਡ 'ਤੇ ਚੱਲ ਜਾਂਦਾ ਹੁੰਦਾ ਹੈ ਨਾ ਮਤਲਬ 4 ਸਾਲ ਹੋ ਗਏ ਟਰੱਕ ਚਲਾਉਂਦੇ ਨੂੰ ਬਾਈ ਅਤੇ ਬਾਕੀ ਬਸ 4 ਪੈਸੇ ਆਪਾਂ ਉਦੋਂ ਜੋੜ ਲਏ ਬਾਕੀ ਘਰਦਿਆਂ ਨੇ ਮਦਦ ਕਰਤੀ ਹੈ ਨਾ ਘਰੋਂ ਵੀ ਥੋੜ੍ਹੇ ਬਹੁਤੇ ਚਲੋ ਆਪਾਂ ਕਰ ਲਏ ਨਾ ਆਪਾਂ ਨੇ ਕਰਤੇ ਬਾਕੀ ਮੇਰੇ ਲਿੰਕ 'ਚ ਬਾਈ ਜਿੰਨੇ ਬੰਦੇ ਸਾਰੇ ਬਹੁਤ ਸਪੋਰਟਿਵ ਬਾਈ ਮਤਲਬ ਜਿੱਦਾਂ ਆਪਣਾ ਹੈਰੀ ਹੋ ਗਿਆ ਹੈ ਨਾ ਛੋਟਾ ਭਰਾ ਪੂਰਾ ਸਪੋਰਟਿਵ ਆ ਮਤਲਬ ਪੂਰੀ ਸਪੋਰਟ ਜਿੱਦਾਂ ਵੀ ਆ ਸ਼ੁਰੂ ਤੋਂ ਨਾਲ 2 ਸਾਲ ਤਾਂ ਮੇਰੇ ਨਾਲ ਹੋ ਗਿਆ ਉਹਨੂੰ ਹੈ ਕਨੇਡਾ ਇਹਨੂੰ ਹੁਣ ਕਈਆਂ ਬੰਦੇ ਨਹੀਂ ਹੈ ਨਵੇਂ ਵੀ ਉਹਨੂੰ ਨਹੀਂ ਪਤਾ ਹੈਰੀ ਹੈਗਾ ਵੇ ਮਾਸੀ ਦਾ ਮੁੰਡਾ ਕਹਿੰਦਾ ਬਾਕੀ ਹੋਰ ਮੇਰੇ ਮਤਲਬ ਦੋ ਖਾਸ ਬੰਦੇ ਹੈਗੇ ਨੇ ਮਤਲਬ ਉਹ ਕਦੀ ਕੈਮਰੇ 'ਚ ਨਹੀਂ ਹੁੰਦੇ ਨਾਲ ਹੀ ਰਹਿੰਦੇ ਆਪਣੇ ਉਹ ਸ਼ਾਈ ਬੰਦੇ ਥੋੜ੍ਹੇ ਸ਼ਰਮਾਉਂਦੇ ਆ ਤਾਂ ਕਰਕੇ ਉਹ ਕਦੀ ਮੈਂ ਤੁਹਾਨੂੰ ਇੰਟਰੋਡਿਊਸ ਨਹੀਂ ਕੀਤਾ ਮਤਲਬ ਮੇਰੇ ਲਿੰਕ 'ਚ ਬਾਈ ਮੈਂ ਲਿਮਿਟਡ 'ਚ ਬੰਦੇ ਰੱਖੇ ਆ ਜਦੋਂ ਦਾ ਮੈਂ ਕੈਨੇਡਾ ਆਇਆ ਨਾ ਕਿਉਂ ਮੇਰੀ ਯਾਰੀ ਦੋਸਤੀ ਹੈਗੀ ਪਹਿਲਾਂ ਬਾਈ ਹੁਣ ਯਾਰ ਦੋਸਤ ਖਾਸ ਕਰ ਸਾਰੇ ਖਿਲ ਲੱਗੇ ਕੋਈ ਵੀ ਨਹੀਂ ਪੈਕ ਚੱਲ ਗਿਆ ਕਿਤੇ ਚੱਲ ਗਿਆ ਮਤਲਬ ਮੈਂ ਆਪਣਾ ਸਰਕਲ ਥੋੜ੍ਹਾ ਲਿਮਿਟਡ 'ਚ ਰੱਖਿਆ ਸੀ ਮੇਨ ਗੱਲ ਆ ਬਾਈ ਆਪਣਾ ਸਰਕਲ ਜਦੋਂ ਕੈਨੇਡਾ ਆਉਂਦੇ ਆ ਨਾ ਵਧੀਆ ਰੱਖੋ ਫਿਰ ਤੁਸੀਂ ਮੇਰਾ ਮੰਨਣਾ ਕਿ ਤੁਸੀਂ ਗਰੋਅ ਕਰ ਸਕਦੇ ਨਹੀਂ ਤੁਹਾਡਾ ਸਰਕਲ ਜੇ ਉਹੋ ਜਿਹਾ ਹੋਇਆ ਨਾ ਮਤਲਬ ਜਾਂ ਭੁੱਲਣਬਾਜ਼ੀ ਵਾਲਾ ਜਿਹਨੂੰ ਕਹਿ ਸਕਦੇ ਜੇ ਫਿਰ ਤੇ ਬਾਈ ਚੀਜ਼ਾਂ ਗੱਡੀਆਂ ਗੁੱਡੀਆਂ ਵੱਡੀਆਂ ਲਉਂਗੇ ਠੀਕ ਆ ਮੈਂ ਵੀ ਆਪਾਂ ਵੀ ਸ਼ੌਂਕ ਪੂਰੇ ਕੀਤੇ ਆ ਸਾਰੇ ਕਰਦੇ ਆ ਬਟ ਇਫੈਕਟ ਪੈਂਦਾ ਬਾਈ ਬਹੁਤ ਇਫੈਕਟ ਪੈਂਦਾ ਬੰਦੇ ਨੂੰ ਹੌਲੀ ਹੌਲੀ ਸਮਝ ਆਉਂਦੀ ਹੈ ਸਟਾਰਟਿੰਗ 'ਚ ਆਪਾਂ ਜਦੋਂ ਨਵੇਂ ਨਵੇਂ ਹੁੰਦੇ ਹਾਂ ਆਪਾਂ ਨੂੰ ਚੀਜ਼ਾਂ ਲਾਈਟ ਜਿਹੀ ਲੱਗਦੀਆਂ ਹਰ ਇੱਕ ਚੀਜ਼ ਨਾ ਆਪਾਂ ਨੂੰ ਐਂ ਲੱਗਦਾ ਕਿ ਯਾਰ ਚਲੋ ਚੱਕ ਲੈਂਦੇ ਹਾਂ ਕੋਈ ਨਹੀਂ $100 ਵੱਧ ਕਿਸ਼ਤ ਭਰ ਦਾਂਗੇ ਵਟ ਐਵਰ ਜੋ ਵੀ ਆ ਚਲੋ ਇਹ ਮੁੱਦੇ ਤੋਂ ਬਾਹਰ ਜਾਂਦੇ ਆ ਮਤਲਬ ਮੇਨ ਬਾਈ ਮੈਂ ਕਹਿੰਦਾ ਆਪਣਾ ਸਰਕਲ ਬਹੁਤ ਵਧੀਆ ਰੱਖਿਓ ਲਿਮਿਟਡ 'ਚ ਰੱਖਿਓ ਵਧੀਆ ਵਧੀਆ ਬੰਦਿਆਂ ਦਾ
ਬਾਕੀ ਚਲੋ ਆਪਾਂ ਗੱਲ ਤੇ ਸਾਰੇ ਦੇ ਆਪੋ ਆਪਣੀ رائے ਹੁੰਦੀ ਹੈ ਮੈਂ ਤੇ ਬਾਅਦ ਮੇਰਾ ਸਰਕਲ ਦੇ ਬਾਈ ਖਾਸ ਕਰ ਬੰਦੇ ਜਿਹੜਾ ਮਤਲਬ ਸ਼ੁਰੂ ਤੋਂ ਆਪਾਂ ਸਪੋਰਟ ਕਰਦੇ ਨੇ ਬਾਈ ਮਤਲਬ ਸਿੱਧੇ ਮੈਂ ਕਦੀ ਗਲਤ ਵੀ ਹੋਵਾਂ ਤੇ ਬਾਈ ਯਾਰ ਦੋਸਤ ਜਿੱਦਾਂ ਮੇਰੇ ਹੋ ਗਏ ਹਨ ਤੇ ਕਦੇ ਆਪਾਂ ਗਲਤ ਸਟੈਪ ਵੀ ਕੋਈ ਚੱਕਦੇ ਆ ਰਾਈਟ ਮਤਲਬ ਅੱਜ ਆਹ ਕੰਮ ਨਹੀਂ ਕਰਨਾ ਮਤਲਬ ਐ ਨਹੀਂ ਕਰਨਾ ਉਹ ਨਹੀਂ ਕਰਨਾ ਉਹ ਮੋਟੀਵੇਟਡ ਜਿਹੇ ਵਾਲੇ ਬੰਦੇ ਮਿਲੇ ਮੈਨੂੰ ਸ਼ੁਰੂ ਤੋਂ ਮੈਨੂੰ ਗੱਲ ਦੱਸਣੀ ਨਹੀਂ ਆ ਰਹੀ ਬਸ ਇਦਾਂ ਕਿ ਮੈਨੂੰ ਸਾਰੇ ਬੰਦੇ ਮੋਟੀਵੇਟਡ ਜੇ ਮਿਲੇ ਹਨਾ ਮਤਲਬ ਸ਼ੁਰੂ ਤੋਂ ਆਪਾਂ ਕੰਮ ਕਰਦੇ ਵੀ ਆਪਦੇ ਟਰੱਕ ਲਏ ਮਤਲਬ ਘਰ ਲਿਆ ਬਸ ਬਾਬੇ ਦੀ ਕਿਰਪਾ ਨਾਲ ਬਾਈ ਆਪਾਂ ਇੱਥੇ ਕੈਨੇਡਾ 'ਚ ਵੀ ਹੁਣ ਆਪਣਾ ਘਰ ਹੋ ਗਿਆ ਬਾਕੀ ਹੁਣ ਹੋਰ ਕੀ ਗੱਲਾਂ ਦੱਸ ਸਕਦਾ ਤੁਹਾਨੂੰ ਅੱਜ ਟਰੈਕਿੰਗ ਵਲੌਗ ਤਾਂ ਹੈ ਨਹੀਂ ਚਲੋ ਆਹੀ ਗੱਲਾਂ ਬਾਤਾਂ ਪਰ ਮੈਨੂੰ ਗੱਲਾਂ ਬਾਤਾਂ ਆ ਨਹੀਂ ਰਹੀਆਂ ਮੈਂ ਗੱਲਾਂ ਪਤਾ ਸੋਚੀਆਂ ਮੈਂ ਤੁਹਾਨੂੰ ਕੀ ਕਰਨੀਆਂ ਪਰ ਉਹਨਾਂ ਮੈਂ ਮੇਰਾ ਪੂਰਾ ਨਾ ਦਿਮਾਗ ਨਾ ਮਤਲਬ ਵਾਸ਼ ਹੋ ਗਿਆ ਮਾਈਂਡ ਮਤਲਬ ਕੀ ਕੀ ਗੱਲ ਕਰਨੀ ਤੁਹਾਡੇ ਨਾਲ ਚੇਤਾ ਭੁੱਲ ਗਿਆ ਮੈਨੂੰ ਮੈਂ ਕੀ ਗੱਲਾਂ ਕਰਨੀਆਂ ਬਸ ਇਹੀ ਹੈ ਬਾਈ ਕਿ ਆਪਣਾ ਸਟੂਡੈਂਟ ਤਾਂ ਆਏ ਹਾਂ ਆਪਾਂ ਸਟੂਡੈਂਟ ਤੋਂ ਵਰਕ ਵਰਕ ਤੋਂ ਪੀ ਆਰ ਤੋਂ ਚਲੋ ਘਰ ਹੁਣ ਅੱਗੇ ਅੱਗੇ ਪਤਾ ਨਹੀਂ ਜੋ ਵੀ ਹੋ ਆਪਾਂ ਦਵਾਈ ਜਾਊਗਾ ਲਈ ਜਾਵਾਂਗੇ ਮਿਹਨਤ ਕਰੀ ਜਾਵਾਂਗੇ ਬਾਬਾ ਦਵਾਈ ਜਾਊਗਾ ਹੈਨਾ ਬਸ ਇਹ ਵਰਕ ਇਹੀ ਗੱਲ ਆ ਬਾਈ ਜੀ ਬਾਕੀ ਤੁਹਾਨੂੰ ਘਰ ਦਾ ਟੂਰ ਵੀ ਦਊਂਗਾ ਮਤਲਬ ਮੈਂ ਘਰ ਆਪਾਂ ਬਾਈ ਜੀ ਲਿਆ ਓਸ਼ਵਾ 'ਚ ਓਸ਼ਵਾ ਤੁਹਾਨੂੰ ਇੱਥੋਂ ਦੇ ਰਹਿੰਦੇ ਕੈਨੇਡਾ ਦਾ ਪਤਾ ਹੋਣਾ ਜੀ ਟੀ ਏ ਤੋਂ ਥੋੜ੍ਹਾ ਬਾਹਰ ਹੀ ਆ ਮਤਲਬ ਟਰਾਂਟੋ ਟੱਪ ਕੇ ਅੱਗੇ ਓਸ਼ਵਾ ਹੀ ਆਉਂਦਾ ਨਾ ਮੇਨ ਤੋ ਮੈਨੂੰ ਇਹ ਏਰੀਆ 'ਚ ਰਹਿਣਾ ਪਸੰਦ ਲੱਗਦਾ ਬਾਈ ਦਰਮ ਏਰੀਆ ਇਹ ਦਰਮ ਏਰੀਆ ਵਾ ਪਹਿਲਾਂ ਮੈਂ ਸਕਾਰਪੁਰ ਰਹਿੰਦਾ ਰਿਹਾ ਅਤੇ ਸਕਾਰਪੁਰ ਮੈਂ ਕਦੀ ਬਰੈਂਪਟਨ ਨਹੀਂ ਰਿਹਾ ਬਾਈ ਮੇਰੇ ਯਾਰ ਦੋ ਜਿੰਨੇ ਕਹਿੰਦੇ ਬਰੈਂਪਟਨ ਚੱਲਦੇ ਆ ਬਰੈਂਪਟਨ ਰਹਿੰਦੇ ਪਰ ਮੈਂ ਬਰੈਂਪਟਨ ਕਦੀ ਨਹੀਂ ਰਿਹਾ ਘੁੰਮਣ ਫਿਰਨ ਚੱਲ ਜਾਂਦੇ ਹੁੰਦੇ ਪਰ ਰਿਹਾ ਨਹੀਂ ਉੱਥੇ ਮੈਨੂੰ ਇਨਵਾਇਰਮੈਂਟ ਕਹਿ ਸਕਦੇ ਹੋ ਜਿੱਦਾਂ ਵੀ ਹੈ ਵਧੀਆ ਮਤਲਬ ਮੈਂ ਸਾਈਲੈਂਟ ਜਿਹੇ ਏਰੀਆ 'ਚ ਰਹਿਣਾ ਪਸੰਦ ਹੀ ਮੈਨੂੰ ਅਤੇ ਮੈਂ ਸਕਾਰਪੁਰ ਰਹਿੰਦਾ ਰਿਹਾ ਅਤੇ ਘਰ ਦੀ ਮੇਰੀ ਪਲੈਨਿੰਗ ਹੀ ਮੈਂ ਇੱਧਰ ਇੱਧਰ ਹੀ ਲੈਣਾ ਘਰ ਆਪਣਾ ਸਕਾਰਪੁਰ ਅਤੇ ਬਾਹਰ ਬਾਹਰ ਜਿੱਦਾਂ ਵਿਡਬੀ ਹੋ ਗਿਆ ਓਸ਼ਵਾ ਹੋ ਗਿਆ ਹੈ ਨਾ ਇਹ ਏਰੀਆ ਮੈਨੂੰ ਦੋ ਪਸੰਦ ਹੀ ਹੈ ਪਰ ਚਲੋ ਆਪਣਾ ਓਸ਼ਵਾ 'ਚ ਘਰ ਮਿਲ ਗਿਆ ਡਰੈਸ ਤਾਂ ਚਲੋ ਤੁਹਾਨੂੰ ਮੈਂ ਨਹੀਂ ਦੱਸੂਗਾ ਇਹ ਮੈਂ ਜ਼ਿਆਦਾ ਇਹ ਆਪਣਾ ਬਾਈ ਪਰਸਨਲ ਚੀਜ਼ਾਂ ਨਹੀਂ ਮੈਂ ਸ਼ੇਅਰ ਕਰਨਾ ਚਾਹੁੰਦਾ ਸੋਸ਼ਲ ਮੀਡੀਆ 'ਤੇ ਨਾ ਘਰ ਵੀ ਦੇਖ ਘਰ ਵੀ ਤੁਹਾਨੂੰ ਦਿਖਾਊਂਗਾ ਪਰ ਪ੍ਰੋਪਰ ਨਹੀਂ ਦਿਖਾਊਂਗਾ ਕਿ ਯਾਰ ਇੱਦਾਂ ਮੈਂ ਕਿ ਤੁਹਾਨੂੰ ਓਵਰ ਪਾਰੋ ਪਾਰੋ ਵਿਊ ਦਿਖਾ ਦੂੰਗਾ ਹੈ ਨਾ ਮਤਲਬ ਮੈਂ ਆਪਣੀ ਥੋੜ੍ਹੀ ਜਿਹੀ ਲਾਈਫ ਬਾਈ ਪਰਸਨਲ ਲਾਈਫ ਨਾ ਮੈਂ ਸ਼ੇਅਰ ਨਹੀਂ ਕਰਨਾ ਚਾਹੁੰਦਾ ਮਤਲਬ ਆਪਣਾ ਯੂਟਿਊਬ 'ਤੇ ਠੀਕ ਆ ਬਾਕੀ ਹਾਸੀਆਂ ਘੰਟੀਆਂ ਆਪਾਂ ਤਾਂ ਕਰਦੇ ਰਹਿੰਦੇ ਹਾਂ ਬਾਕੀ ਉਹਨੇ ਇੱਕ ਜੀ ਤੁਹਾਨੂੰ ਮਾੜਾ ਹੈ ਵਿਊ ਮਾੜਾ ਘਰ ਚਲੋ ਘਰ ਤੁਹਾਨੂੰ ਦਿਖਾ ਦੂੰਗਾ ਨਾ ਉਸ ਤੋਂ ਬਾਅਦ ਫਿਰ ਐਵਰੀ ਡੇ ਵਾਲਾ ਹਿਸਾਬ ਤਾਂ ਨਹੀਂ ਹੋਊਗਾ ਬਾਈ ਹੈ ਨਾ ਕਿ ਆਪਾਂ ਚੀਜ਼ ਕੀਤੀ ਘਰ ਮਤਲਬ ਦੇਖਾਂਗੇ ਕੀ ਕਰਨਾ ਘਰ ਬਾਈ ਮੈਂ ਲਿਆ ਵਾ ਓਸ਼ਵਾ 'ਚ 3 ਬੈਡਰੂਮ ਘਰ ਵਾ ਠੀਕ ਆ ਡਿਟੈਚ ਹਾਊਸ ਆ ਮਤਲਬ ਡਿਟੈਚ ਹਾਊਸ ਕਈਆਂ ਨੂੰ ਆਪਣੇ ਇੰਡੀਆ ਬੈਠੇ ਬੰਦੇ ਨੂੰ ਨਹੀਂ ਪਤਾ ਨਾ ਇੱਕ ਹੁੰਦਾ ਡਿਟੈਚ ਹਾਊਸ ਇੱਕ ਹੁੰਦਾ ਸੈਮੀ ਡਿਟੈਚ ਇੱਕ ਹੁੰਦਾ ਟਾਊਨ ਹਾਊਸ ਬਾਈ ਹੈ ਨਾ ਇਹ ਵੀ ਤੁਹਾਨੂੰ ਮੈਂ ਸਮਝਾਊਂਗਾ ਟਾਊਨ ਹਾਊਸ ਹੁੰਦੇ ਜੇ ਇਕੱਠੇ ਘਰ ਕਿੰਨੇ 5-5, 6-6 ਘਰ ਇੱਕੋ ਲਾਈਨ 'ਚ ਨਾਲ ਕੰਧਾਂ ਅਤੇ ਕੰਧ ਜੁੜੀ ਹੁੰਦੀ ਆ ਠੀਕ ਆ ਉਹਨਾਂ ਨੂੰ ਕਹਿੰਦੇ ਆਪਾਂ ਟਾਊਨ ਹਾਊਸ ਸੈਮੀ ਡਿਟੈਚ ਹੁੰਦੇ ਬਾਈ ਦੋ ਘਰ ਜੁੜੇ ਹੁੰਦੇ ਆ ਇਕੱਠੇ ਉਹਨੂੰ ਸੈਮੀ ਕਹਿੰਦੇ ਆ ਮਤਲਬ ਇੱਕ ਨਾਲ ਦੋ ਘਰਾਂ ਦੀ ਕੰਧ ਸ਼ੇਅਰ ਹੁੰਦੀ ਆ ਆਪਸ 'ਚ ਡਿਟੈਚ ਹੁੰਦੇ ਆ ਜਿਹੜੇ ਵੱਖੋ ਵੱਖਰੇ ਸਿੰਗਲ ਸਿੰਗਲ ਘਰ ਹੁੰਦੇ ਆ ਮਤਲਬ ਕੋਈ ਕੰਧ ਕਿਸੇ ਨਾਲ ਜੁੜਦੀ ਨਹੀਂ ਆ ਪਰ ਤੁਹਾਨੂੰ ਸਮਝ ਲੱਗੀ ਨਹੀਂ ਲੱਗੀ ਨਾ ਮੈਨੂੰ ਜ਼ਿਆਦਾ ਸਮਝਾਉਣਾ ਨਹੀਂ ਆਇਆ ਮੈਂ ਆਪਣਾ ਚਲੋ ਬਾਈ ਡਿਟੈਚ ਘਰ ਵਾ 3 ਬੈਡਰੂਮ ਹਾਊਸ ਆ ਠੀਕ ਆ ਅਤੇ ਮਤਲਬ ਜਿੰਨਾ ਕੁ ਮੇਰਾ ਮੈਨੂੰ ਚਾਹੀਦਾ ਸੀ ਡੀਸੈਂਟ ਜਿਹਾ ਘਰ ਚਾਹੀਦਾ ਮੈਨੂੰ ਜ਼ਿਆਦਾ ਵੱਡਾ ਘਰ ਨਹੀਂ ਚਾਹੀਦਾ ਜਿਹੜਾ ਕਿ ਮੈਂ ਵੱਡਾ ਬੰਗਲਾ ਲੈ ਲਈਏ ਘਰ 'ਚ ਰਹਿਣਾ 3 ਜਣੇ ਨੇ ਅਤੇ 4 ਜਣੇ ਸੋਰੀ ਹੈ ਨਾ ਘਰ 'ਚ 4 ਜਣੇ ਰਹਿਣਾ ਐਡਾ ਵੱਡਾ ਘਰ ਲੈਣ ਦੀ ਲੋੜ ਕੀ ਹੈ ਨਾ ਸੋ ਤਾਂ ਕਰਕੇ ਬਾਈ ਜੀ ਮੈਂ ਆਪਣੇ ਜਿੰਨਾ ਕੁ ਮੈਨੂੰ ਚਾਹੀਦਾ ਆਪਾਂ ਉਨਾ ਕੁ ਲਿਆ ਹੁਣ ਮੇਰੇ ਸਰਕਲ 'ਚ ਵੀ ਕਈ ਬੰਦੇ ਹੈਗੇ ਆ ਯਾਰ ਤੂੰ ਵੱਡਾ ਘਰ ਲੈ ਹੋਰ ਵੱਡਾ ਲੈ ਪੂਲ ਪਾਲ ਲੈ ਕਈ ਬੰਦੇ ਹੈਗੇ ਨੇ ਹੈ ਨਾ ਮੈਂ ਕਿਹਾ ਯਾਰ ਮੈਂ ਇਹ ਘਰ 'ਚ 3 ਤੇ ਜਾਣੇ ਆ ਪੂਲ ਲੈ ਕੇ ਕਰਨਾ ਕੀ ਹੈ ਨਾ ਵੱਡਾ ਘਰ ਲੈ ਕੇ ਕਰਨਾ ਕਿ ਸਫਾਈ ਤਾਂ ਆਪ ਹੀ ਕਰਨੀ ਪੈਣੀ ਆ ਸਫਾਈ ਵੀ ਤਾਂ ਆਪ ਹੀ ਕਰਨੀ ਪੈਣੀ ਉਹ ਕਿਹੜਾ ਇੱਥੇ ਕਿਤੇ ਕੰਮ ਵਾਲੀ ਰੱਖ ਲੈਣੀ ਆਪਾਂ ਤਾਂ ਕਰਕੇ ਬਾਈ ਚਲੋ ਘਰ ਵੀ ਤੁਹਾਨੂੰ ਦਿਖਾਉਂਦਾ ਅੱਗੇ ਆਪਾਂ ਨੂੰ ਵਧੀਆ ਡਿਸਟੈਂਟ ਜਿਹਾ ਘਰ ਮੇਰਾ 3 ਬੈਡਰੂਮ ਹਾਊਸ ਆ ਓਸ਼ਵਾ 'ਚ ਘਰ ਵਾ ਨੌਰਥ ਸਾਈਡ 'ਤੇ ਘਰ ਵਾ ਬਸ ਇੰਨਾ ਤੁਹਾਨੂੰ ਦੱਸਦਾ ਜ਼ਿਆਦਾ ਨਹੀਂ ਦੱਸਣਾ ਕੋਈ ਨਹੀਂ ਘਰ ਦਾ ਰਿਵਿਊ ਆਪਾਂ ਘਰ ਦਾ ਹੁਣ ਤੁਹਾਨੂੰ ਅੱਗੇ ਘਰ ਦੀ ਵੀਡੀਓ ਅੱਗੇ ਸ਼ੁਰੂ ਹੋ ਗਈ ਹੈ ਨਾ ਕਿਉਂਕਿ ਮੈਂ ਤੁਹਾਡੇ ਨਾਲ ਇੰਨੀਆਂ ਗੱਲਾਂ ਕਰਨੀਆਂ ਟਰੱਕਿਆਂ ਹੁਣ ਤਾਂ ਮੈਂ ਟਰੱਕ 'ਤੇ ਜਾ ਰਿਹਾ ਹੁਣ ਲੋਡ ਲਾ ਕੇ ਭਗਤਾ ਕਿਉਂਦੇ ਤੁਹਾਨੂੰ ਅੱਜ ਆਹ ਟਰੱਕ ਨਹੀਂ ਵਿਖਾਵਾਂਗੇ ਬਸ ਤੁਹਾਡੇ ਨਾਲ ਮੈਂ ਗੱਲਾਂ ਹੀ ਕਰਨੀਆਂ ਜੀ ਕਿਉਂ ਇਹ ਗੱਲਾਂ ਮੈਂ ਘਰ ਵੀ ਕਰ ਸਕਦਾ ਹਾਂ ਪਰ ਮੈਂ ਕੱਲ੍ਹ ਤਾਂ ਦੇਖ ਰਿਹਾ ਕੱਲ੍ਹ ਦੀ ਧੁੰਦ ਹੀ ਬੜੀ ਪਈ ਜਾਂਦੀ ਬਾਈ ਫਿਰ ਕਿੱਥੇ ਬਹਿ ਕੇ ਕਰਦਾ ਗੱਲ ਮਤਲਬ ਵਧੀਆ ਤਰੀਕੇ ਨਾਲ ਮੈਂ ਚਲੋ ਟਰੱਕ 'ਚ ਬਹਿ ਕੇ ਕਰਾਂਗੇ ਨਾਲੇ ਥੋੜ੍ਹਾ ਮਾੜਾ ਟਰੈਕਿੰਗ ਵਲੌਗ ਬਣ ਜੂਗਾ ਨਾਲੇ ਘਰ ਦਾ ਵਲੌਗ ਬਣ ਜੂਗਾ ਅਤੇ ਬਸ ਬਾਈ ਜੀ ਬਾਕੀ ਉੱਪਰ ਵਾਲੇ ਦਾ ਸ਼ੁਕਰ ਹੀ ਕਰੀਦਾ ਪਰ
ਬਾਬਾ ਜੀ ਇੱਥੇ ਤੱਕ ਤੁਸੀਂ ਲਿਆ ਤਾ ਜੀ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਤੁਹਾਡਾ ਚਲੋ ਹੁਣ ਆਪਾਂ ਅੱਗੇ ਘਰ ਦਾ ਸ਼ੁਰੂ ਕਰਦੇ ਵੀਡੀਓ ਜੇ ਮੈਨੂੰ ਕੋਈ ਗੱਲ ਯਾਦ ਆ ਕਿ ਮੈਂ ਫਿਰ ਇਹ ਕਲਿੱਪ ਜੀ ਐਡ ਕਰ ਦੂੰ ਆਪਣੀਆਂ ਅਲੱਗ ਨਹੀਂ ਤੇ ਹੁਣ ਇਹ ਤੁਹਾਨੂੰ ਦਿਖੂਗਾ ਬਾਈ ਅੱਗੇ ਹੁਣ ਘਰ ਦਾ ਵਲੌਗ ਦੀਵਾਲੀ ਲੱਗ ਗਿਆ ਜਦੋਂ ਘਰ ਦੇ ਇੱਥੇ ਸੀ ਨਾ ਜਦੋਂ ਆਪਾਂ ਘਰ 'ਚ ਐਂਟਰ ਹੋਏ ਉਹ ਤੁਹਾਨੂੰ ਉਹ ਵੀਡੀਓ ਅੱਗੇ ਕੰਟੀਨਿਊ ਹੋ ਗਈ ਦੀਵਾਲੀ ਵਾਲੀ ਆਈ ਨੋ ਇਹ ਵੀਗੇਡ ਆ ਥੋੜ੍ਹਾ ਕਿ ਮਤਲਬ ਦੀਵਾਲੀ ਵਾਲੀ ਵੀਡੀਓ ਜਾ ਕੇ ਹੁਣ ਮੈਂ ਨਵੇਂ ਸਾਲ ਲਾ ਕੇ ਪਾ ਰਿਹਾ ਬਟ ਇਹ ਮੇਰਾ ਟਾਈਮ ਹੀ ਨਹੀਂ ਲੱਗਾ ਬਾਈ ਪਹਿਲਾਂ ਘਰ ਦੇ 'ਚ ਬਿਜ਼ੀ ਰਿਹਾ ਫਿਰ ਮੈਂ ਥੋੜ੍ਹਾ ਕੰਮ 'ਚ ਬੜਾ ਬਿਜ਼ੀ ਹੋ ਗਿਆ ਹੈ ਨਾ ਅਤੇ ਹੁਣ ਜਾ ਕੇ ਥੋੜ੍ਹਾ ਮੇਰੇ ਤੋਂ ਟਾਈਮ ਹੈਗਾ ਫਿਰ ਹੁਣ ਦੱਸ ਮੈਂ ਉਹ ਜਿਹੜੇ ਪਿਛਲੇ ਦੋ ਆਹ ਵਲੌਗ ਬਣਿਆ ਪਿਆ ਸੀ ਥੋੜ੍ਹਾ ਜਿਹਾ ਇਹ ਮੈਂ ਵਿੱਚ ਐਡ ਆਨ ਕਰ ਦੂੰਗਾ ਠੀਕ ਆ ਦੀਵਾਲੀ ਵਾਲਾ ਦੇਖੋ ਅਤੇ ਦੀਵਾਲ ਜਿੱਦਣ ਆਪਾਂ ਘਰ 'ਚ ਮੂਵ ਹੋਏ ਬਾਈ ਇੱਕ ਹੋਰ ਵਾਰੀ ਇੰਟਰੈਕਸ਼ਨ ਮਤਲਬ ਵਧੀਆ ਜੀ ਗੱਲ ਇੰਟਰਸਟਿੰਗ ਜੀ ਗੱਲ ਆ ਜੇ ਆਪਾਂ ਘਰ 'ਚ ਮੂਵ ਹੋਏ ਨਾ ਬਾਈ ਜਦੋਂ ਅਸੀਂ ਆਪਣੇ ਆਪਣਾ ਇੰਡੀਆ ਬੈਕ ਹੋ ਮੈਂ ਤਰਨ ਤਰਨ ਕੋਠੀ ਬਣਾਈ ਉੱਥੇ ਜਿਹੜੇ ਬਾਬਾ ਜੀ ਨੇ ਮੂਹਰਤ ਕੀਤਾ ਸੀ ਘਰ ਦਾ ਠੀਕ ਆ ਉਹ ਨੋਨ 'ਚ ਹੀ ਆ ਮਤਲਬ ਹੈਰੀ ਦੇ ਭੂਆ ਜੀ ਦਾ ਮੁੰਡਾ ਭੂਆ ਜੀ ਦੇ ਕੋਈ ਨੋਨ 'ਚ ਹੀ ਨੇ ਹੈ ਨਾ ਅਤੇ ਹੈਰੀ ਦੇ ਭੂਆ ਦਾ ਮੁੰਡਾ ਹੀ ਆ ਹਾਂ ਹਾਂ ਉਹ ਸਿਆਣੇ ਨੇ ਅਤੇ ਉਹਨਾਂ ਨੇ ਆਪਣੇ ਘਰ 'ਚ ਉੱਥੇ ਇੰਡੀਆ ਮੂਹਰਤ ਕੀਤਾ ਸੀ ਤਰਨ ਤਾਰਨ ਕੋਠੀ ਦਾ ਉੱਥੇ ਮੂਹਰਤ ਕੀਤਾ ਕੁਦਰਤੀ ਉਹ ਕਨੇਡਾ ਨੇ ਹੈ ਨਾ ਉਹਨਾਂ ਦੀ ਉੱਥੇ ਡਿਊਟੀ ਲੱਗੀ ਆ ਬਰੈਂਪਟਨ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਅਤੇ ਉਹ ਹੈਗੇ 7-8 ਮਹੀਨੇ ਲਈ ਇੱਥੇ ਹੀ ਅਤੇ ਉਹ ਕੁਦਰਤੀ ਦੇਖ ਲਓ ਜਦੋਂ ਮੈਂ ਕਰ ਲੈਣਾ ਉਹ ਵੀ ਇੱਥੇ ਹੀ ਉਦੋਂ ਉਹਨਾਂ ਦੇ ਆਪਾਂ ਫਿਰ ਘਰ ਅਰਦਾਸ ਕਰਾ ਲਈ ਹੈ ਨਾ ਅਤੇ ਪਾਠ ਜਪ ਕੀਤਾ ਉਹਨਾਂ ਨੇ ਅਰਦਾਸ ਕੀਤੀ ਬੜਾ ਕੋਇਨਸੀਡੈਂਸ ਨਾ ਮਤਲਬ ਮੈਨੂੰ ਬਹੁਤ ਵਧੀਆ ਲੱਗਾ ਯਾਰ ਇੰਡੀਆ ਵੀ ਉਹਨਾਂ ਨੇ ਆਪਣਾ ਕੀਤਾ ਮੂਰਤ ਦਾ ਇੱਥੇ ਵੀ ਉਹਨਾਂ ਨੇ ਕੀਤਾ ਬਾਕੀ ਚਲੋ ਤੁਹਾਨੂੰ ਦਿਖੂਗੀ ਅੱਗੇ ਵੀਡੀਓ ਦੇਖੂਗੀ ਠੀਕ ਆ ਪਰ ਮੈਨੂੰ ਗੱਲ ਯਾਦ ਨਹੀਂ ਮੈਂ ਤੁਹਾਨੂੰ ਦੱਸਦੀ ਬਾਕੀ ਚਲੋ ਹੁਣ ਤੁਸੀਂ ਦੀਵਾਲੀ ਵੀ ਇੰਜੋਏ ਕਰੋ ਘਰ ਵੀ ਇੰਜੋਏ ਕਰੋ ਫਿਰ ਉਸ ਤੋਂ ਬਾਅਦ ਤੁਹਾਨੂੰ ਬਾਅਦ 'ਚ ਮੈਂ ਮਿਲਦਾ ਕਿਉਂਕਿ ਉਹ ਥੋੜ੍ਹਾ ਕਲਿੱਪ ਉਸ ਤੋਂ ਬਾਅਦ ਫਿਰ ਕੱਲ੍ਹ ਮੈਂ ਫਿਰ ਵੀਡੀਓ ਬਣਾਊਂਗਾ ਆਹ ਵੀਡੀਓ ਆਪਾਂ ਕੰਟੀਨਿਊ ਕਰਾਂਗੇ ਫਿਰ ਤੁਹਾਨੂੰ ਮੈਂ ਘਰ ਵੀ ਦਿਖਾਊਂਗਾ ਅੰਦਰੋਂ ਬਾਹਰੋਂ ਨਾ ਜਿੱਦਾਂ ਵੀ ਆ ਜਿੰਨਾ ਕੁ ਮੈਂ ਦਿਖਾ ਸਕਦਾ ਦਿਖਾਊਂਗਾ ਬਾਕੀ ਕਰੋ ਇੰਜੋਏ ਵਾਧੂ ਗੱਲਾਂ ਹੋਈਆਂ ਹੈ ਨਾ ਬਾਕੀ ਬਾਈ ਥੈਂਕ ਯੂ ਤੁਸੀਂ ਬਾਈ ਬਹੁਤ ਸਪੋਰਟ ਕਰਦੇ ਜੀ ਯਾਰ ਆਪਣੀ ਛੋਟੀ ਜਿਹੀ ਫੈਮਿਲੀ ਵਧੀਆ ਬਣ ਗਈ ਯੂਟਿਊਬ 'ਤੇ ਮੈਂ ਐਕਸਪੈਕਟ ਨਹੀਂ ਕੀਤਾ ਜੀ ਚਲੋ ਮੈਂ ਤਾਂ ਹਾਂ ਸ਼ੌਂਕ ਨੂੰ ਆਇਆ ਮੈਨੂੰ ਸ਼ੌਂਕ ਹੀ ਯਾਰ ਵੀਡੀਓ ਬਣਾਉਣ ਦਾ ਬੰਦੇ ਆਪਣੇ ਸਾਰੇ ਵਧੀਆ ਫੈਮਿਲੀ ਜੀ ਵਧੀਆ ਬਣ ਗਈ ਯਾਰ ਵਧੀਆ ਕਮੈਂਟ ਕਮੁੰਟ ਕਰਦੇ ਬਾਈ ਮੈਂ ਕਿੱਦਾਂ ਹੀ ਬਾਈ ਸਪੋਰਟ ਕਰਦੇ ਰਹੋ ਤੁਹਾਡਾ ਭਰਾ ਤੁਹਾਡੇ ਲਈ ਵਲੌਗ ਲਿਆਉਂਦਾ ਰਹੂਗਾ ਹੁਣ ਅੱਗੇ ਸਨੋਅ ਦੇ ਵਲੌਗ ਆਇਆ ਕਰਨੇ ਹੁਣ ਸਨੋਅ ਆ ਗਈ ਬਸ ਅਗਲੇ ਹਫ਼ਤੇ ਤੋਂ ਮਤਲਬ ਜਨਵਰੀ ਸਨੋਅ ਪੈਣੀ ਸ਼ੁਰੂ ਹੋਈ ਨਹੀਂ ਆ ਫਿਰ ਤੁਹਾਨੂੰ ਸਨੋਅ ਦੇ ਧੱਕੜ ਧੱਕੜ ਜਿਹੇ ਵਲੌਗ ਖਾਵਾਂਗੇ ਟਰੱਕ ਦੇ ਠੀਕ ਆ ਚਲੋ ਹੁਣ ਤੁਸੀਂ ਕਰਕੇ ਆਓ ਦੀਵਾਲੀ ਇੰਜੋਏ ਮਾੜੇ ਵਧਾਈ ਦੇ ਸਕਦੇ ਤੁਸੀਂ ਮੈਨੂੰ ਕਮੈਂਟਾਂ 'ਚ ਚਾਹੋ ਦੇ ਬਾਕੀ ਕੋਈ ਨਹੀਂ ਤੁਹਾਡੇ ਸਾਰਿਆਂ ਦੀ ਵਧਾਈ ਮੇਰੇ ਪਹੁੰਚ ਜਾਣੀ ਮਤਲਬ ਓਕੇ ਚੰਗਾ ਜੋਧਿਓ ਵੇਖੋ ਫਿਰ ਵਲੌਗ ਵੈਲਕਮ ਟੂ ਅਵਰ ਹੋਮ ਡੈਡ ਥੈਂਕ ਯੂ ਕੰਗ੍ਰੈਚੁਲੇਸ਼ਨ ਥੈਂਕ ਯੂ ਬਾਈ ਥੈਂਕ ਯੂ ਮਾਮ ਤੁਹਾਨੂੰ ਬਹੁਤ ਬਹੁਤ ਚਲੋ ਅੰਦਰ ਲੱਗੋ ਚਾਨਣ ਕਰੀਏ ਬਾਬੇ ਦੀ ਫੋਟੋ ਅੱਗੇ ਕਰੋ ਸ਼ੁਭ ਲਾ ਲਿਓ ਵਾਹਿਗੁਰੂ ਜੀ ਛੱਡੋ ਲਾਈਟਾਂ ਮੈਂ ਕਰ ਗਿਆ ਚਲੋ ਜੀ ਚਲੋ ਜੀ ਬਾਬਾ ਜੀ ਦੀ ਆਪਾਂ ਇੱਥੇ ਲੱਖਣ ਲੱਗੇ ਹਾਂ ਮਹਾਰਾਜ ਪ੍ਰਕਾਸ਼ ਰੱਖਣੀ ਅਤੇ ਪਾਪਾ ਇੱਥੇ ਉਹ ਵਾਹਿਗੁਰੂ ਸੱਚ ਪਾਤਸ਼ਾਹ ਬਾਕੀ ਸੈਟਿੰਗ ਆਪਾਂ ਹੌਲੀ ਹੌਲੀ ਕਰਾਂਗੇ ਵਾਹਿਗੁਰੂ ਵਾਹਿਗੁਰੂ ਬਾਬਾ ਜੀ ਥੈਂਕ ਯੂ ਬਾਬਾ ਜੀ ਆਹ ਚੀਜ਼ ਦੇਣ ਲਈ ਬਾਕੀ ਤੁਹਾਨੂੰ ਘਰ ਦਿਖਾਵਾਂਗੇ ਆਪਾਂ ਥੋੜ੍ਹੀ ਦੇਰ ਬਾਅਦ ਹੌਲੀ ਹੌਲੀ ਦਿਖਾਵਾਂਗੇ ਵਾਹਿਗੁਰੂ ਚਲੋ ਜੀ ਬਾਕੀ ਬਾਈ ਤੁਹਾਨੂੰ ਘਰ ਦਾ ਆਪਾਂ ਟੂਰ ਕਿਸੇ ਵਿਹਲੇ ਟਾਈਮ ਦੇਵਾਂਗੇ ਠੀਕ ਹੈ ਜੀ ਓਕੇ ਡੈਡੂ ਬਹੁਤ ਬਹੁਤ ਮੁਬਾਰਕਾਂ ਬਾਈ ਕੰਗ੍ਰੈਚੁਲੇਸ਼ਨਸ ਮੰਮਾ ਜੀ ਕੰਗ੍ਰੈਚੁਲੇਸ਼ਨਸ ਚਲੋ ਬਾਈ ਬਾਕੀ ਤੁਹਾਨੂੰ ਸਵੇਰੇ ਦੇਵਾਂਗੇ ਨਾ ਆਈ ਸਾਰਾ ਦਿਨ ਮੇਰਾ ਥੱਕ ਕੇ ਲੰਘ ਗਿਆ ਬਾਕੀ ਤੁਹਾਨੂੰ ਸਵੇਰੇ ਮਿਲਦੇ ਐਸਾ ਨਾਮ ਤੂੰ ਸਦਾ ਸਲਾਮਤ ਨਿਰੰਕਾਰ ਭਾਉ ਅੰਤਰਗਤ ਤੀਰਥ ਮਲ ਨਾਉ ਸਭ ਲਈ ਧਿਆਨ ਕੀ ਕਰੇ ਵਿਭੂਤ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ ਆਦੇਸ ਤਿਸੇ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗੇ ਕੁਵੇਸ
ਭੁਗਤ ਗਿਆਨ ਦਿਆ ਭੰਡਾਰਨ ਕੜਕਟ ਵਾਜੇ ਨਾਦ ਆਪ ਨਾਥ ਨਾਥੀ ਸਭ ਜਾਨਕੀ ਰਿਦ ਸਿਧੇ ਅਵਰਾ ਸਾਦ ਸੰਜੋਗ ਵਿਜੋਗ ਦੇ ਕਾਰ ਚਲਾਵੇ ਲੇਖੇ ਆਵੇ ਪਾਗ ਆਦੇਸੇ ਆਦੇਸ਼ ਆਦ ਨੀਲ ਨਾਦ ਨਾਥ ਜੁਗ ਜੁਗੇ ਕੋ ਵੇ ਸੋ ਏਕਾ ਮਾਈ ਜੁਗ ਤਵੇ ਆਈ ਤਿੰਨ ਚੇਲੇ ਪ੍ਰਵਾਨ ਇੱਕ ਸੰਸਾਰੀ ਭੰਡਾਰੀ ਸੋਹੇ ਜਮਾਣਿਆਂ ਦੇ ਮਾਨ ਨੇ ਤਾਣਿਆਂ ਦੇ ਤਾਨ ਨਿਓਟਿਆਂ ਦੀ ਓਟ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਨ ਤਨ ਬਾਬਾ ਦੀਪ ਸਿੰਘ ਜੀ ਮਹਾਰਾਜ ਆਪ ਜੀ ਦੇ ਪਵਿੱਤਰ ਚਰਨਾਂ ਕਮਲਾ ਪਾਸ ਅਰਦਾਸ ਬੇਨਤੀ ਜੋ ਜਿਹੜੀ ਸਤਿਗੁਰੂ ਜੀ ਆਪ ਜੀ ਦੇ ਮੁੱਖ ਵਾਕ ਹਨ ਘਰ ਮੰਦਰ ਹੱਟ ਨਾਲੇ ਸੋ ਹੈ ਜਿਸਰੇ ਚ ਰਾਮ ਨਿਵਾਸੀ ਰਾਮ ਤਿਥਾ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਜੀਓ ਆਪ ਜੀ ਦੇ ਦਰ ਕਰਦੇ ਪ੍ਰੀਤਵਾਨ ਸਰਦਾਰ ਰਣਜੀਤ ਸਿੰਘ ਜੀ ਸਤਿਗੁਰੂ ਜੀ ਤਿੰਨਾਂ ਦੇ ਬੇਟੇ ਲਵਪ੍ਰੀਤ ਸਿੰਘ ਸਤਿਗੁਰੂ ਜੀ ਆਪ ਜੀ ਨੇ ਬੜੀ ਰਹਿਮਤ ਬਖਸ਼ਿਸ਼ ਕੀਤੀ ਸਤਿਗੁਰੂ ਜੀ ਵਿਦੇਸ਼ ਦੀ ਧਰਤੀ ਉੱਤੇ ਸਤਿਗੁਰੂ ਜੀ ਸੋਹਣੇ ਮੰਦਰ ਨਵੇਂ ਮਕਾਨ ਬਖਸ਼ੇ ਸਤਿਗੁਰੂ ਜੀ ਸਭ ਤੋਂ ਪਹਿਲਾਂ ਆਪ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸਤਿਗੁਰੂ ਜੀ ਸੇਵਕ ਪਰਿਵਾਰ ਨੇ ਬਖਸ਼ੇ ਹੋਏ ਗ੍ਰਹਿ ਵਿਖੇ ਸਤਿਗੁਰੂ ਜੀ ਆਪ ਜੀ ਦੀ ਅਲਾਹੀ ਬਾਣੀ ਦਰਗਾਹੀ ਬਾਣੀ ਦੇ ਜਾਪ ਕਰਵਾਉਣੇ ਕੀਤੇ ਹਨ ਸਤਿਗੁਰੂ ਜੀ ਉਹ ਆਪ ਕਿਰਪਾ ਕਰੋ ਜੀ ਬਾਣੀ ਪੜ੍ਹੀ ਸੁਣੀ ਸੱਚਖੰਡ ਵਿਖੇ ਪ੍ਰਵਾਨ ਕਰਨੀ ਬਾਣੀ ਪੜ੍ਹਦਿਆਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਸਤਿਗੁਰੂ ਜੀ ਉਹ ਕਿਰਪਾ ਕਰਨੀ ਸੇਵਕਾਂ ਦੇ ਸਤਿਗੁਰੂ ਜੀ ਸੋਹਣੇ ਮੰਦਰ ਮਕਾਨ ਸੋ ਖੰਡਾਉਣੇ ਕਰਨੇ ਆਪ ਅੰਗ ਸੰਗ ਸਹਾਈ ਹੋਣਾ ਸਤਿਗੁਰੂ ਜੀ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦਿਆਂ ਹੋਇਆਂ ਸਤਿਗੁਰੂ ਜੀ ਆਪ ਚੜ੍ਹਦੀ ਕਲਾ ਕਰਨੀ ਕਾਰੋਬਾਰਾਂ ਵਿੱਚ ਵਾਧੇ ਬਖਸ਼ਣੇ ਹਾਰ ਮੈਦਾਨ ਦੀਵਾਨ ਫਤਿਹ ਬਖਸ਼ਣੀ ਸਤਿਗੁਰੂ ਜੀ ਦੇਹ ਰੋਗਤਾਵਾਂ ਤੰਦਰੁਸਤੀਆਂ ਬਖਸ਼ ਕੇ ਸਤਿਗੁਰੂ ਜੀ ਨਿਵਾਜਣਾ ਆਪਣੇ ਦਰ ਘਰ ਦਾ ਪਿਆਰ ਨਾਮ ਦਾਨ ਸੇਵਾ ਸਿਮਰਨ ਗੁਰਸਿੱਖੀ ਜੀਵਨ ਬਖਸ਼ਣਾ ਸਤਿਗੁਰੂ ਜੀ ਉਹ ਇਸ ਸੰਬੰਧ ਅੰਦਰ ਸਤਿਗੁਰੂ ਜੀ ਪਰਿਵਾਰ ਵੱਲੋਂ ਆਪ ਜੀ ਦੇ ਹਜ਼ੂਰ ਪੰਚਾਮਟ ਕੜਾਹ ਪ੍ਰਸ਼ਾਦ ਦੀ ਦੇਖ ਸਜਾ ਕੇ ਹਾਜ਼ਰ ਹੈ ਆਪ ਜੀ ਦੇ ਦਰ ਪ੍ਰਵਾਨ ਹੋਵੇ ਪ੍ਰਵਾਨ ਹੋਏ ਪ੍ਰਸ਼ਾਦ ਸਮੂਹ ਸਾਧ ਸੰਗਤ ਦੀ ਰਸਨਾ ਲਾਇਕ ਹੋ ਸਕੇ ਸੋ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੇ ਆਪ ਕਿਰਪਾ ਕਰੋ ਸਤਿਗੁਰੂ ਜੀ ਫਿਰ ਤੋਂ ਸੇਵਕਾਂ ਦੀ ਅਰਦਾਸ ਬੇਨਤੀ ਆਪਣੇ ਦਰ ਤੇ ਪ੍ਰਵਾਨ ਕਰਨੀ ਸਤਿਗੁਰੂ ਜੀ ਦਰਮ ਕਰੋ ਖੁਸ਼ੀਆਂ ਦੇ ਖੇੜੇ ਨਾਮਦਾਨ ਦੀ ਦਾਤ ਬਖਸ਼ਣੀ ਮੰਦਰ ਸੁੱਖ ਖੰਡਾਉਣੇ ਕਰਨੇ ਸਤਿਗੁਰੂ ਜੀ ਆਪ ਅੰਗ ਸੰਗ ਸਹਾਈ ਹੋਣਾ ਕਿਰਪਾ ਕਰੋ ਜੀ ਸੇ ਗੁਰੂ ਪਿਆਰਿਆਂ ਦੀ ਮੇਲ ਬਖਸ਼ੋ ਜਿਨ੍ਹਾਂ ਮਿਲੇ ਆਪ ਜੀ ਦਾ ਨਾਮ ਚਿੱਤੇ ਆਵੇ ਗੁਰੂ ਨਾਨਕ ਨਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਓ ਜੀ ਦਿਵਾਲੀ ਵਾਲੇ ਦਿਨ ਪਹੁੰਚ ਗਏ ਗੁਰਦੁਆਰਾ ਸਾਹਿਬ ਪਾਰਕਿੰਗ ਆ ਪਿੱਛੇ ਲਾਈ ਆ ਅੱਜ ਬਾਈ ਬੁਖਾਰ ਚੜਿਆ ਵਿੱਚ ਗਾਂਹ ਪਰ ਫਿਰ ਆਪਾਂ ਗੁਰਦੁਆਰੇ ਆ ਗਏ ਵਲੋਗ ਮੈਂ ਬਣਾਉਂਦਾ ਥੋੜ੍ਹਾ ਜਿਹਾ ਬਣਾਉਂਗਾ ਜ਼ਿਆਦਾ ਨਹੀਂ ਬਣਾਉਂਗਾ ਠੀਕ ਹੈ ਜੀ ਅੱਜ ਤੁਹਾਨੂੰ ਵਾਲ ਚਲੋ ਖਾਈਏ ਹਾਂ ਜੀ ਹੈਪੀ ਦਿਵਾਲੀ ਹੈਪੀ ਦਿਵਾਲੀ ਥੈਂਕ ਯੂ ਜੀ ਮੇਰਾ ਹੈਪੀ ਦਿਵਾਲੀ ਅੰਮਾ ਹੈਪੀ ਦਿਵਾਲੀ ਹੈਪੀ ਦਿਵਾਲੀ ਆਪਾਂ ਜੀ ਹੈਪੀ ਦਿਵਾਲੀ ਦੇਖੋ ਰੌਣਕ ਵੇਖੋ ਬਾਈ ਜੀ ਗੁਰਦੁਆਰੇ ਆਵੇ ਰੌਣਕ ਦੇਖੋ ਤੁਹਾਨੂੰ ਅੰਦਰੋਂ ਵਿਖਾਉਂਦੇ ਰੌਣਕ ਬਾਕੀ ਆ ਜਾਓ ਮਿਠਾਈ ਆਪਾਂ ਚੱਕ ਲਈ ਸੀ ਅਤੇ ਮੈਂ ਰਾਧਾ ਹੁਣ ਮੋਮਬੱਤੀ ਵਗੈਰਾ ਚੱਕ ਲਈਏ ਹੈ ਨਾ ਆਜੋ ਠੰਡ ਕਿੰਨੀ ਭਾਫ ਇੱਕ ਭਾਫ ਹੁੰਦੀ ਕੈਮਰੇ ਅੱਗੇ ਆਈ ਨਹੀਂ ਲਓ ਬਾਈ ਜੀ ਦਰਸ਼ਨ ਕਰਨ ਦਾ ਰੌਣਕ ਲੈਣ ਲੱਗੀ ਹੋਈ ਆਪਣੀ ਸੰਗਤ ਦੀ ਦੇਖੋ ਆਵੇ ਅੰਦਰ ਦਾ ਅੰਦਰ ਸੰਗ ਰੌਣਕ ਸੰਗਤ ਦੇਖੋ ਅੰਦਰ ਉਹ ਵਾਹਿਗੁਰੂ ਬਹੁਤ ਟਾਈਮ ਲੱਗੂ ਮੰਮੋ ਨਹੀਂ ਤਾਂ ਅੱਗੇ ਜਾਣਦੇ ਚਲੋ ਬਾਈ ਠੰਡ ਵੀ ਬਹੁਤ ਆ ਮਾਰਿਆ ਜਾਂਦਾ ਸੀ ਮਾਰ ਦਿੰਦਾ ਸੀ ਕਦੇ ਸਿਰਾਂ ਦਾ ਬੁੱਧ ਪਾ ਦਿੰਦਾ ਸੀ ਕਦੇ ਸੁਲਾਹ ਕਰ ਲੈਂਦਾ ਸੀ ਤੇ ਉਹ ਜਿਹੜੇ ਸਿੱਖ ਸਨ ਖਾਲਸਾ ਪੰਥ ਸੀ ਲੋ ਬਾਈ ਅੰਦਰ ਦਰਸ਼ਨ ਕਰ ਰਹੇ ਹਾਂ ਆਪਾਂ ਲੰਗਰ ਹਾਲ ਦੀ ਲੈਣ ਚ ਲੱਗੇ ਹਾਂ ਲਓ ਜੀ ਬਾਈ ਜੀ ਗੁਰੂ ਘਰ ਆਪਾਂ ਹੁਣ ਨਿਕਲੇ ਆਪਾਂ ਦੋ ਢਾਈ ਘੰਟੇ ਲਾੜੇ ਮੰਮਾ ਨੀ ਉੱਥੇ ਬੂਟ ਪਾਉਂਦੇ ਨੇ ਪਾਪਾ ਦੇ ਆਖ ਲੋਕ ਦੇਖੋ ਹੁਣ ਥੋੜ੍ਹੀ ਸੰਗਤ ਘੱਟ ਗਈ ਰੌਣਕ ਕਿਉਂ ਰਾਤ ਟਾਈਮ ਹੋ ਗਿਆ ਜੇ ਆਲਮੋਸਟ ਸਾਢੇ ਨੌ ਹੋ ਗਿਆ ਹੁਣ ਲੰਗਰ ਛੱਕ ਆਏ ਹਾਂ ਮੈਨੂੰ ਬੁਖਾਰ ਪਾਈ ਬਹੁਤ ਜ਼ਿਆਦਾ ਜਗਾਮ ਬੜਾ ਔਖਾ ਮਤਲਬ ਰਿਹਾ ਪਰ ਗੁਰੂ ਘਰ ਆ ਕੇ ਸਾਰਾ ਕੁਛ ਸਹੀ ਹੋ ਜਾਂਦਾ
ਤੂੰ ਵਾਸੀ ਮਾਰੀ ਜਾਂਦਾ ਵੇ ਕਰੀ ਆ ਗਿਆ ਮਜ਼ਾ ਆ ਗਿਆ ਚਲੋ ਵੇ ਕਰੋ ਚਲੋ ਹੁਣ ਘਰ ਚੱਲੀਏ ਹੁਣ ਆਪਣੇ ਨਵੇਂ ਘਰ ਦੀ ਦੀਪਮਾਲਾ ਕਰੀਏ ਜਾ ਕੇ ਵਾਹਿਗੁਰੂ ਲਓ ਬਾਈ ਸੱਚੇ ਬਾਦਸ਼ਾਹ ਫਿਰ ਕਰੇ ਵਾਹਿਗੁਰੂ ਲਓ ਬਾਈ ਨਿੱਕੀਆਂ ਨਿੱਕੀਆਂ ਮੋਮਬੱਤੀਆਂ ਬਾਲਦੀਆਂ ਦੋਵੇਂ ਸਾਈਡ 'ਤੇ ਠੀਕ ਹੈ ਹਵਾ ਬਹੁਤ ਚੱਲਣ ਦੀ ਆ ਵੇਖ ਬੁੱਝੇ ਨਾਲ ਹੀ ਆ ਕੋਈ ਨਹੀਂ ਤਾਂ ਚੱਲੀਏ ਬਹੁਤ ਠੰਡ ਬਾਰੇ ਆ ਬਾਹਰ ਦੋ ਹੀ ਬਹੁਤ ਹੈ ਕਿੱਥੇ ਲਾਤੀ ਆਪਾਂ ਕਿੱਥੇ ਪਾਲਤੀ ਬਾਕੀ ਪਿੱਛੇ ਸੁਣਨਾ ਘਰ ਦਾ ਟੂਰ ਬਾਈ ਤੁਹਾਨੂੰ ਆਪਾਂ ਛੇਤੀ ਦੇਵਾਂਗੇ ਠੀਕ ਹੈ ਦੇਖੋ ਬਾਬਾ ਜੀ ਦੀ ਫੋਟੋ ਅੱਗੇ ਲਾਤੀ ਆਪਾਂ ਉਹ ਵਾਹਿਗੁਰੂ ਜੀ ਮੋਤੀਆਂ ਬਾਕੀ ਘਰ ਦੇ ਬਾਹਰ ਲਾਉਣਗੇ ਬਾਹਰ ਵਿਖਾਉਂਦੇ ਆ ਜੋ ਘਰ ਮੰਮਾ ਇੱਥੇ ਲਾਉਂਦੇ ਲਵ ਜੀ ਲਵ ਮਾ ਜੀ ਆਪਾਂ ਕੱਲ ਲਿਆਉਣੇ ਜਿਹਦਾ ਮੈਨੂੰ ਟਾਈਮ ਨਹੀਂ ਲੱਗਾ ਆਪਾਂ ਮੂਵਿੰਗ ਕਰਦੇ ਰਹਿ ਗਏ ਉਹ ਡਿੱਗ ਗਏ ਚਲੋ ਚੰਗੀ ਤਾਂ ਮੋਮਬੱਤੀਆਂ ਲਾ ਕੇ ਫੇਰ ਹੀ ਕਰਦੇ ਬਾਈ ਗੱਲ ਲਓ ਜੀ ਮੋਮਬੱਤੀਆਂ ਲਾਤੀਆਂ ਮੰਮਾ ਨੇ ਸ਼ਗਨ ਹੋ ਗਿਆ ਪੂਰਾ ਠੀਕ ਹੈ ਜੀ ਚਲੋ ਮਜ਼ਾ ਆ ਜਾਓ ਪਾਪਾ ਜੀ ਅੱਗੇ ਹੈਪੀ ਦੀਵਾਲੀ ਫਲੈਸ਼ ਬੰਦ ਹੈ ਹੁਣ ਫਲੈਸ਼ ਆਨ ਕਰ ਲਾ ਹੈਪੀ ਹੈਪੀ ਦੀਵਾਲੀ ਅੰਮਾ ਜੀ ਚਲੋ ਜੀ ਆਪਾਂ ਜੈਦ ਕਰ ਦਿੱਤਾ ਸਜਾ ਠੀਕ ਆ ਕਿ ਬਾ ਠੰਡ ਬਹੁਤ ਬਾਈ ਖਲੋਤਾ ਨਹੀਂ ਆਉਂਦਾ ਅਸੀਂ ਹੁਣ ਥੋੜ੍ਹੇ ਜਿਹੇ ਨਾਰ ਜਿਹੇ ਲਿਆਉਂਦੇ ਸੀ ਅਤੇ ਕੋਈ ਫੁਲਚਣੇ ਲੈਂਦੇ ਉਹ ਵੀ ਚਲਾ ਲੈਂਦੇ ਆਪਾਂ ਚਲਾ ਜਾਓ ਫਿਰ ਹੁਣ ਨੀ ਆਉਂਦੀ ਹੈਰੀ ਤੇਰੀ ਕੀ ਉਹ ਭੰਗੜਾ ਜਿਹਾ ਪਾਉਂਦੇ ਆ ਜਿਵੇਂ ਵਾਹਿਗੁਰੂ ਜੀ ਲਓ ਬਾਈ ਕਿੱਦਾਂ ਲੱਗਾ ਬਾਈ ਫਿਰ ਵਲੌਗ ਹਾਂਜੀ ਬਾਈ ਕਿੱਦਾਂ ਲੱਗਾ ਮੈਨੂੰ ਪਤਾ ਕਲਿੱਪ ਥੋੜ੍ਹੀ ਮੈਂ ਥੋੜ੍ਹੀ ਜਿਹੀ ਪਾਈ ਆ ਪਰਨਾ ਲਾ ਗਿਆ ਮੈਂ ਟੋਪੀ ਪਾ ਲਈ ਬਾਈ ਕਿ ਠੰਡ ਬੜੀ ਲੱਗਣ ਦੀ ਸਿਰ 'ਤੇ ਮੈਂ ਰੱਖਾ ਦਿੰਦਿਆ ਸੀ ਕਿਉਂ ਰਾਈਡ ਦਾ ਟੈਂਪਰੇਚਰ ਹੈਗਾ ਜੀ -4 ਡਿਗਰੀ ਓਹੋ ਹੁਣ ਮੈਂ ਸੋਚਿਆ ਪਹਿਲਾਂ ਚਾਹ ਚੁੱਕ ਲਈ ਰੋਟੀ ਖਾ ਲਈਏ ਫਿਰ ਤੁਹਾਨੂੰ ਕਰਦੇ ਗੱਲਬਾਤ ਫਿਰ ਆਪਾਂ ਮੁੱਦੇ 'ਤੇ ਆਉਂਦੇ ਹਾਂ ਔਨ ਰੂਟ 'ਤੇ ਆਪਾਂ ਆ ਗਏ ਹਾਂ ਇਹ ਹੈਗਾ ਔਨ ਰੂਟ ਮੈਲਰੀ ਟਾਊਨ ਤੁਹਾਨੂੰ ਪਤਾ ਹੀ ਆ ਫਿਰ ਜਿੱਦਾਂ ਚਲੋ ਚਾਹ ਚੁੱਕ ਲਈ ਹੁਣ ਲਓ ਜੀ ਚਾਹ ਤਾਂ ਲਈ ਆਪਾਂ ਚੱਕ ਸਟੀਪ ਟੀ ਡਬਲ ਡਬਲ ਉਹ ਲੱਗਾ ਆਪਣਾ ਸ਼ੇਰ ਟ੍ਰੇਲਰ ਦੇ ਬਾਈ ਲਾਈਟਾਂ ਦੇਖਦੇ ਤੁਸੀਂ ਐਂ ਕਰਦਾ ਪੈਣਾ ਜਗਮਗ ਉੱਧਰ ਦੇਖੋ ਬਣਦੀ ਨਾ ਗੱਲ ਫੁੱਲ ਉਹਦੀਆਂ ਲਾਈਟਾਂ ਲੱਗੀਆਂ ਹਨੇਰੇ 'ਚ ਵਿਖਾਵਾਂ ਹਨੇਰੇ 'ਚ ਸ਼ਾਇਦ ਉੱਧਰੋਂ ਤੁਹਾਨੂੰ ਕਲੀਅਰ ਹਨੇਰਾ ਤਾਂ ਚਲੋ ਹੈ ਨਹੀਂ ਆ ਉੱਪਰ ਲਾਈਟ ਲੱਗੀ ਆ ਟਰਾਈ ਕਰਕੇ ਦੇਖਦੇ ਬਣਦੀ ਨਾ ਗੱਲ ਲਾਈਟਾਂ ਵੇਖੋ ਚਲੋ ਇੱਕ ਵਾਰੀ ਮਾੜਾ ਨਾ ਪਿੱਛੋਂ ਝਾਤੀ ਮਾਰ ਵੀ ਲਈਏ ਸਾਰਾ ਕੁਛ ਓਕੇ ਰਿਪੋਰਟ ਨਾ ਠੰਡ ਬੜੀ ਬਾਈ ਠੰਡ ਸਵੇਰੇ ਟੈਂਪਰੇਚਰ ਕਿੱਡਾ ਵਧੀਆ ਜੀ ਹੁਣ ਠੰਡ ਹੋ ਗਈ ਯਾਰ ਸਵੇਰੇ ਮੈਂ ਜਿੱਦਾਂ ਤੁਹਾਨੂੰ ਦੱਸਣ ਦਿਆਂ ਪਲੱਸ ਕਿੰਨਾ ਹੀ 8 ਕਿ 9 ਡਿਗਰੀ ਸੀ ਨਾ ਹੁਣ -4-5 ਜ਼ਿਆਦਾ ਲੱਗਦਾ ਫੀਲਸ ਲਾਈਕ -7-8 ਹੋਊਗਾ ਕੀ ਕਹਿ ਸਕਦੇ ਚਲੋ ਰੋਟੀ ਖਾਈਏ ਪਹਿਲਾਂ ਫਿਰ ਕਰਦੇ ਗੱਲ ਲਓ ਬਾਈ ਰੋਟੀ ਤਾਂ ਗਰਮ ਕਰੀਏ ਹਾਂਜੀ ਬਾਈ ਕਿੱਦਾਂ ਲੱਗਾ ਫਿਰ ਮੈਨੂੰ ਪਤਾ ਬਾਈ ਘਰ ਦੀ ਵੀਡੀਓ ਬਿਲਕੁਲ ਥੋੜ੍ਹੀ ਜਿਹੀ ਲਾਈ ਉਹਨਾਂ ਦਾ 2-4 ਮਿੰਟ ਦੀ ਸੀ ਅਤੇ ਕਿਉਂਕਿ ਮੇਰੇ ਤੋਂ ਇੰਨਾ ਕੀ ਕਲਿੱਪ ਹੀ ਹੋਰ ਹੈਗੀ ਦੀਵਾਲੀ ਦੀ ਵੀਡੀਓ ਵੀ ਹੈਗੀ ਪਰ ਨਾ ਮੈਂ ਤਾਂ ਨਹੀਂ ਜ਼ਿਆਦਾ ਐਡ ਕੀਤੀ ਮੈਂ ਚਲੋ ਯਾਰ ਦੀਵਾਲੀ ਕਦੋਂ ਦੀ ਲੰਘੀ ਯਾਰ ਹੁਣ ਕਲਿੱਪ ਪਾਉਂਦਾ ਉਦਾਂ ਨਹੀਂ ਚੰਗਾ ਲੱਗਦਾ ਬੰਦਾ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਕਲਿੱਪ ਐਡ ਕੀਤਾ ਜੀ ਥੋੜ੍ਹਾ ਜਿਹਾ ਕਰ ਅਤੇ ਬਾਕੀ ਕੋਈ ਨਹੀਂ ਜਿਹੜਾ ਅਗਲਾ ਵਲੌਗ ਉਹ 'ਚ ਮੈਂ ਤੁਹਾਨੂੰ ਉਹਦਾ ਮਤਲਬ ਘਰ ਦਾ ਟੂਰ ਵੀ ਦੇ ਦੂੰਗਾ ਹੈ ਨਾ ਅਤੇ
बस उदो भी घर का टूर दे देंगे नाल तुहानू व्लॉग च वेख लियो आ व्लॉग च बस बई तुहानू इन्नी कु मूवमेंट ही शेयर करनी सी मैं अपनी आपां उदो कर लिया घर दा डायरेक्शन वगैरह शेयर करना है ना बाकी बस बई इन्नी गल्ल फिर तुहानू मिलदे आं आपां अगले व्लॉग च है ना दस्सियो तुहानू व्लॉग किदा लगा हुण मैं रोटी इंजॉय करिए कमेंट तुहानू पहलां ही दस्सिया ट्रैकिंग व्लॉग तो है नहीं अपने बस गल्लां बातां वाला व्लॉग ही तो आ साल का आखिरी व्लॉग अपना तो बाकी बई जी तुहानू तुहाडे परिवार नू सारयां नू हैप्पी हैप्पी न्यू ईयर ठीक है नवा साल बई तुहाडा सारे लिए तंदुरुस्तियां लवे तो तरक्कियां करो बाकी इदां ही प्यार करदे रहो अपने भरा छोटे भरा नू वड्डे भरा नू जो भी मंदे जे प्यार करदे रहो सपोर्ट करदे रहो लाइक कमेंट शेयर बई जरूर करया करो तो बाकी तुहानू मिलदे अगले व्लॉग च तो साल का आखिरी व्लॉग ही अपना वधिया रहा बई आ साल च आपां मैनूं लगदा 40 कु व्लॉग पा देने मैं ठीक है पर मेरे लिए तो बहुत ज्यादा है कई तो चलो जो डेली व्लॉगिंग करते उन्होंने तो महीने जी 40-40 पा देंगे चलो आपने चलो कभी कभी पाने वाले बंदे पर ठीक है यार वधिया चली जाता बई अपना सफर इतने भी यूट्यूब पर भी कनेडा च भी सारे बंदे वधिया चली जाता बाबे की कृपा ना बाकी चलो मिलते हैं बई तुहानू अगले व्लॉग च ध्यान रखियो अपना अपने परिवार का तो हैप्पी न्यू ईयर अगेन बाय बाय लव यू जट्टो ਸੁਣੀ ਦੇ ਵਿਚਾਰੇ ਵੇਖਦੇ ਰੱਖਦੇ ਆ ਮਿਹਰਬਾਨੀ ਕੋਈ।